दो लाइनां लिखियां कि वेखण नूं उह चंद नहीं सी ना सूरज ना तारा सी बुक्कल विच लकोई बैठा ऐ पर अंबर सारा सी। कई शख्सियतां सधारण हो के भी असधारण हुंदियां बिना किसी जान पहचान दे भी वह अपनी जान पहचान अपनी बुक्कल दे विच लकोई बैठियां हुंदियां। इस तरह की शख्सियत की गल अज मैं तुहाडे नाल कर रहा जिहड़ी एक सधारण हो के भी सधारण नहीं बल्कि बहुत कुछ अपने अंदर लकोई बैठे ने। मेरी मुराद सरदार हरबंस सिंह पुरबा जिहड़े अज मेरे कोल खड़े ने जिन्हां दी शख्सियत अध्यात्मक खेतर ते सिक्ख्या दे खेतर विच इक वक्री पहचान है। अज मैं उन्हां नाल तुहाडी सब दी थोड़ी जी एक जान पहचान करवा रहा है। मैं सब तो पहले यही पुछना चाहागा सरदार हरबंस सिंह पुरबा जी कोलों कि तुहाडा बचपन ते बचपन की सिक्ख्या ये किस तरह की रही है? बचपन साडा नेटिव प्लेस जिहड़ा पिछा है वह डबरू रेलवे स्टेशन का है जी। तो मैं खालसा हाई स्कूल पिंदरा खालसा हाई स्कूल मोगे तो 1953 के मैट्रिक करके तो पोस्ट ऑफिस की सर्विस ज्वाइन की। उदो साडे सेंटर गौरमेंट का खेत्र बहुत दूर तक होंगे लम्मा चौड़ा सीगा। तो मेरी पहली अपॉइंटमेंट हिसार के हुई। हाँ जी पंजाब ही आता सी लेकिन साडा सेंटर का जो जिस्ट्रिक्शन है जी वो यानी दूर दूर तक फैलिया हुआ सी। हुण तो छोटिया सीमित करती गवर्नमेंट ने डिवीजन इस करके उतों फाजिलका फिर उतों हिसार तो फाजिलका पुचो मंडी जीरे बुटर बदनी बिलासपुर तक फिर साडे ये घर ही बन गए तकरीबन। उदों नौकरियां लेनियां आसान सी जिवें तुसीं कहता भी नौकरी मिल गई बड़ी जल्दी मिल गई। हाँ जी उदों तकरीबन आसान ही सीगियां क्योंकि तालीम का इन्ना पसारा नहीं सीगा। मैट्रिक सैकंड डिवीजन में पास किया अपलाई किया सेंकरी कोई बहुता टैस्ट नहीं सीगा सख्त करना तो मैं क्वालीफाई होकर तो दूसरे फिर सर्विस ज्वाइन कर ली। तो हूँ मैं बिलासपुर तो ही रिटायर होया है 1992। बिलासपुर तुसी कितना टाइम लाया? बिलासपुर दियाँ क्या बातें हैं जी। बिलासपुर तो साडा घर ही होगा सी तुसी साडे बच्चे आ गए। बिलासपुर जिहड़ा पहला फिरोजपुर जिले सी। हाँ पहला फिरोजपुर जिले फरीदकोट डिवीजन बन गई फिर मोगा जिले। हाँ जी तो बिलासपुर सानू 13 साल सर्विस की जो उतों का बहुत आनंद माणे असं जिंदगी भुल नहीं सकता। बच्चे भी सारे उत्थे पढ़े लिखे है थोड़ा एक क्लास लिए शर्म जी। आम तौर पर सुनया कि पहला जदों हुंदा सी ना कोई बंदा पिंड दे विच जाके सर्विस करदा सी तां उस पिंड दा मतलब एक परिवारक मैंबर बन जांदा जी। इह इह घटना मतलब बिलासपुर तुहाडे नाल सच्ची होई है? बिलासपुर दे विच तां मैं बयान ही नहीं कर सकदा जिहड़े कि असीं कईआं घरां दे नाल तां साडे फैमिली रिलेशन ही हो गए हुण तां तक भी असीं दुख सुख ते आउणे जांदे आ। असीं भी इनवाइट करदे आ ते असीं ओह आउंदे भी है जी ते सानूं भी लोक इनवाइट करदे आ उत्थों दे जिहड़े साडे फैमिली रिलेशन जिन्हां नाल है असीं जिन्हां दे इत्थे बिल्कुल आपका वक्त कढ के पहुँचने की कोशिश करते हैं हर हाल जी। तो सू अपने परिवार बारे दसो। परिवार बारे बड़ी कृपा है परमात्मा की। बच्चे सारे हरदीप है थोड़ा क्लास फैलो ये भी हम सैट है। दो नूह है वह भी सर्विस से है। बच्चे सारे ही मालिक की कृपा के नाल आप अपनी सर्विसा से है। तो मैं कदे कदे गल करता हूँ भाई मालिक की कृपा के नाल पंजाब गवर्नमेंट दियां पांच कुर्सियां जिहड़ियां तंत्र कर लिया है ते ओह इस मालिक दी देन है। मैं तो कुछ नहीं सीगा कर सकदा। तुहाडा जिहड़ा अपना सुभाअ जिवें मैं जिस तक मैं बचपन तो लैके जाणदा वह ज़्यादा अध्यात्मक खेत्र का है जी। जिहड़ी तुहानूं मतलब धार्मिक रुचि आ इह कित्थों पैदा हुई? धार्मिक रुचि जी डबरू जिहड़े मेरे साडा घरावां सीगा ओह बहुत धार्मिक पक्षी ते रूहान यानी रुझान से उन्होंने जी। तो दसते है कि मेरे ताया जी सरार नारायण सिंह सी वो जैतो वाले मोर्चे के जो लगा हैगा तो उत्थे अंग्रेजा ने वो गिरफ्तार कर ले जी। तो इन्होंने जेल हो गई जी। जेल हो के फिर सेंट्रल जेल के फिरोजपुरों 2 साल जेल कट के घर आए जी। जो घर आए तो अचनचेत ही उन्होंने सवाल इन्ना सादा सी तो वह रेलवे स्टेशन डबरू तो उतर के सुते ही आपके पिंड आ गए। पतवंत जिहड़े सज्जन सीगे दसदे है जिहड़े उत्थों दे सी कहिंदे मुंडे वाला तूं साडे पिंड दी रख विखाई बई दर्जी सिखां दे मुंडे ने दूजा पिट नहीं विखाई जैतो वाले मोर्चे च गिरफ्तारी दे के
ਤੇ ਦੂਸਰਾ ਸੈਂਟਰਲ ਜੇਲ੍ਹ ਫਿਰੋਜ਼ਪੁਰ ਦੋ ਸਾਲ ਕੈਦ ਕੱਟ ਕੇ ਤੂੰ ਸਾਨੂੰ ਆਉਣ ਲੱਗੇ ਨੇ ਦੱਸਿਆ ਕਿਉਂ ਨਹੀਂ ਰੇਲਵੇ ਸਟੇਸ਼ਨ ਤੋਂ ਤੈਨੂੰ ਅਸੀਂ ਸ਼ਬਦ ਚੌਂਕੀ ਦੇ ਨਾਲ ਸਤਿਕਾਰ ਦੇ ਨਾਲ ਘਰੇ ਨਹੀਂ ਜਾਂਦੇ ਤੇ ਉੱਥੇ ਸ਼ਬਦ ਚੌਂਕੀ ਲਾਉਂਦੇ ਮੇਰੇ ਤਾਇਆ ਜੀ ਕਹਿੰਦੇ ਆ ਹੱਸ ਕੇ ਕਹਿੰਦੇ ਕੋਈ ਨਹੀਂ ਤਾਇਆ ਜੀ ਚਾਚਾ ਜੀ ਹੁਣ ਵੀ ਮੈਂ ਰੇਲਵੇ ਸਟੇਸ਼ਨ ਤੇ ਫਿਰ ਦੁਬਾਰਾ ਚਲਾ ਜਾਂਦਾ ਉੱਥੋਂ ਲੈ ਬੜੇ ਖੁਸ਼ ਹੋਏ ਫਿਰ ਸਾਡੇ ਘਰ ਦੇ ਮੂਹਰੇ ਮਾਹੌਲ ਸੀਗਾ ਤੇ ਬੜੀਆਂ ਪੱਕੀਆਂ ਲੋਕਾਂ ਨੇ ਵਿਛਾਈਆਂ ਵਿਛਾ ਕੇ ਤੇ ਉੱਥੇ ਸ਼ਬਦ ਚੌਂਕੀ ਸਾਦਾ ਪ੍ਰੋਗਰਾਮ ਹੁੰਦਾ ਸੀ ਔਰ ਦੱਸਦੇ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਸਾਡੇ ਘਰੇ ਹੁੰਦੀ ਸੀਗੀ ਤੇ ਗੁਰਦੁਆਰਾ ਸਾਹਿਬ ਸਾਡੇ ਨਹੀਂ ਸੀ ਬਣਿਆ ਉਹਨਾਂ ਦੇ ਅਪਰਾਧਾਂ ਨਾਲ ਗੁਰਦੁਆਰਾ ਸਾਹਿਬ ਵੀ ਬਣਿਆ ਉਹਨਾਂ ਦੇ ਸੰਸਕਾਰ ਵੀ ਹੋ ਸਕਦੇ ਪਰਿਵਾਰਕ ਰੂਪ 'ਚ ਤੁਹਾਨੂੰ ਜਿਹੜੀ ਮਤਲਬ ਧਾਰਮਿਕ ਰੁਚੀ ਤੁਹਾਡੇ 'ਚ ਪੈਦਾ ਹੋਈ ਹਾਂਜੀ ਸਾਡੇ ਇੱਕ ਪਾਠੀ ਗ੍ਰੰਥ ਸੀ ਗਿਆਨੀ ਸੁਰਜਨ ਸਿੰਘ ਜੀ ਪਾਠ ਕਰਦੇ ਹੁੰਦੇ ਸੀ ਜਦੋਂ ਅਸੀਂ ਨਚਾਣਾ ਉੱਥੇ ਉਹਨਾਂ ਦਾ ਪਾਠ ਬਹੁਤ ਮੰਨਿਆ ਪ੍ਰਮੰਨਿਆ ਪਾਠ ਕਰਦੇ ਸੀ ਮੇਰੇ ਚੁੱਪੇ ਵਿੱਚ ਹੀ ਸ਼ੌਕ ਹੁੰਦਾ ਸੀ ਮੈਂ ਵੀ ਕਦੇ ਅਖੰਡ ਪਾਠ ਸੁਰਜਨ ਸਿੰਘ ਵਾਂਗੂ ਕਰਾਂ ਤਾਂ ਮੈਨੂੰ ਮੇਰੇ ਮਨ 'ਚ ਸ਼ੌਕ ਸੀ 1953 'ਚ ਜਦੋਂ ਇਮਤਿਹਾਨ ਦਿੱਤਾ ਜਾਂ ਰਿਜ਼ਲਟ ਨਿਕਲਿਆ ਨਹੀਂ ਸੀਗਾ ਅਤੇ ਉੱਥੇ ਸਾਡੇ ਲੋਕਲ ਗ੍ਰੰਥੀ ਸੀ ਗੁਰਦੁਆਰੇ 'ਚ ਅਮਰਜੀਤ ਸਿੰਘ ਅਤੇ ਮੈਂ ਉਹਨਾਂ ਤੋਂ ਗੁਰਬਾਣੀ ਦਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਸਿੱਖ ਕੇ ਅਤੇ ਅਖੰਡ ਪਾਠੀ ਹੋਇਆ ਔਰ ਉਸ ਦੀ ਜਿਹੜੀ ਹੈਗੀ ਆ ਸਾ ਮੈਨੂੰ ਦੂਸਰਾ ਇਹ ਲਗਨ ਇਸ ਤਰ੍ਹਾਂ ਲੱਗੀ ਕਿ ਇੱਥੋਂ ਫਿਰ ਸ਼ੁਰੂ ਹੋ ਗਿਆ ਤਾਂ ਤੁਸੀਂ ਭਾਰਤ ਸਰਕਾਰ ਦੀ ਕਿੰਨਾ ਸਮਾਂ ਟੋਟਲ ਹੈ ਜਿਹੜਾ ਉਹ ਸਰਵਿਸ ਕੀਤੀ ਹੈ ਸਰਵਿਸ ਮੈਂ ਨਿਰਮਲ ਜੀ ਦੂਸਰਾ 1953-54 ਤੋਂ ਲੈ ਕੇ ਅਤੇ 1992 ਤੱਕ ਮੈਂ 37-36 ਸਾਲ 36 ਸਾਲ ਮਤਲਬ ਬਹੁਤ ਲੰਮਾ ਚੌੜਾ ਸਮਾਂ ਸੀ ਤੁਹਾਡਾ ਸਰਵਿਸ ਦਾ ਤੇ ਇਸ ਮਤਲਬ ਸਮੇਂ ਦੇ ਵਿੱਚ ਕੋਈ ਤੁਹਾਡੀਆਂ ਮਿੱਠੀਆਂ ਕੋਈ ਕੌੜੀਆਂ ਯਾਦਾਂ ਹੋਣਗੀਆਂ ਕਿਉਂਕਿ ਸਰਕਾਰੀ ਜਿਹੜਾ ਮੁਲਾਜ਼ਮ ਹੁੰਦਾ ਉਹਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਤੇ ਬਹੁਤ ਸਾਰੀਆਂ ਖੁਸ਼ੀਆਂ ਵੀ ਉਹਦੇ ਕੋਲ ਆਉਂਦੀਆਂ ਜੀ ਇਸ ਤਰ੍ਹਾਂ ਦੀ ਘਟਨਾ ਹੋਵੇ ਦੇਖੋ ਜੀ ਗੱਲ ਇਹ ਹੈ ਸਾਡਾ ਜਿਹੜਾ ਪੋਸਟ ਆਫਿਸ ਦਾ ਡਿਪਾਰਟਮੈਂਟ ਸੀਗਾ ਜੀ ਉਹ ਇੱਕ ਆਨੈਸਟ ਡਿਪਾਰਟਮੈਂਟ ਸੀ ਪਰ ਅਸੀਂ ਵੀ ਮੈਂ ਵੀ ਖਾਸ ਤੌਰ 'ਤੇ ਆਨੈਸਟੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਇੱਕ ਦਫ਼ਾ ਐਸਾ ਜ਼ਿਕਰ ਹੋਇਆ ਕਿ ਸਾਡੇ ਇੱਕ ਸੁਪਰਡੈਂਟ ਸਾਹਿਬ ਆ ਗਏ ਅਤੇ ਮੈਂ ਉਦੋਂ ਬਦਨੀ ਹੁੰਦਾ ਸੀ ਅਤੇ ਬਦਨੀ ਦਾ ਕੁਆਟਰ ਬਹੁਤ ਤੰਗ ਸੀਗਾ ਅਤੇ ਦਫ਼ਤਰ ਦੇ ਵਿੱਚ ਪੌੜੀਆਂ ਸੀਗੀਆਂ ਅਤੇ ਪੌੜੀਆਂ ਦੇ ਵਿੱਚ ਸਾਡਾ ਇੱਕ ਕਣਕ ਦਾ ਡਰੰਮ ਰੱਖਿਆ ਹੁੰਦਾ ਸੀ ਅੱਛਾ ਬਦਨੀ ਕਲਾ ਹਾਂਜੀ ਬਦਨੀ ਕਲਾ ਅੱਛਾ ਅਤੇ ਜਦੋਂ ਕਣਕ ਦਾ ਡਰੰਮ ਰੱਖਿਆ ਹੁੰਦਾ ਸੀ ਅਤੇ ਮੈਨੂੰ ਉਹ ਕਹਿਣ ਲੱਗਾ ਸੁਪਰਡੈਂਟ ਅਤੇ ਵੀ ਇਹ ਪ੍ਰਭਾ ਸਾਹਿਬ ਡਰੰਮ ਕੀ ਹੈ ਮੈਂ ਕਿਹਾ ਜੀ ਕਣਕ ਪਾਈ ਵੀ ਹੈ ਇਹਦੇ ਵਿੱਚ ਅੱਛਾ ਉਹ ਕਹਿੰਦੇ ਵੀ ਦਫ਼ਤਰ ਦੇ ਵਿੱਚ ਮੈਂ ਪ੍ਰਾਈਵੇਟ ਚੀਜ਼ ਰੱਖਣੀ ਨਹੀਂ ਇੱਥੇ ਚੱਕ ਲਾ ਅੱਛਾ ਮੈਂ ਕਿਹਾ ਬਹੁਤ ਅੱਛਾ ਜੀ ਮੈਂ ਚੱਕ ਲੂੰਗਾ ਕਿਉਂਕਿ ਮੇਰੀ ਤਬੀਅਤ ਤਕਰੀਬਨ ਸਾਰੀ ਸਰਵਿਸ ਦੇ ਵਿੱਚ ਮੈਂ ਕਿਸੇ ਨਾਲ ਵਿਗਾੜੀ ਨਹੀਂ ਔਰ ਤਕਰੀਬਨ ਨਰਮ ਨੀਤੀ ਨਾਲ ਹੀ ਮੈਂ ਸਰਵਿਸ ਐਡਜਸਟੇਬਲ ਰਹੇ ਹਾਂ ਬਈ ਸਰਵਿਸ ਕਰਨੀ ਹੈ ਤਾਂ ਨਰਮੀ ਨਾਲ ਕਰੋ ਵਰਨਾ ਸਰਵਿਸ ਤਾਂ ਨਹੀਂ ਹੋਏਗਾ ਸਭ ਨਾ ਕਰੋ ਹਾਂਜੀ ਤੇ ਉਹਨੂੰ ਮੈਂ ਆਖਿਆ ਵੀ ਮੈਂ ਸਾਹਿਬ ਬਾਦਰ ਚੱਕ ਲੂੰਗਾ ਕੋਈ ਗੱਲ ਨਹੀਂ ਤੇ ਮੈਂ ਨਾ ਚੱਕਿਆ ਮੈਂ ਅਫਸਰ ਕਹਿੰਦੇ ਹੁੰਦੇ ਆ ਚੱਲ ਕੋਈ ਗੱਲ ਨਹੀਂ ਹਾਂਜੀ ਰੱਖੀ ਉਹ ਡਰੰਮ ਕਿਸੇ ਸੁਪਰਡੈਂਟ ਨੇ ਇਤਰਾਜ਼ ਤਾਂ ਕੀਤਾ ਨਹੀਂ ਤੇ ਉਹ 15-20 ਦਿਨ ਮਹੀਨੇ ਕੁ ਮਗਰੋਂ ਫਿਰ ਉਹਨਾਂ ਨੇ ਵਿਜ਼ਿਟ ਕੀਤਾ ਤੇ ਜਦੋਂ ਵਿਜ਼ਿਟ ਕੀਤਾ ਤੇ ਮੇਰਾ ਡਰੰਮ ਉੱਥੇ ਦਾ ਉੱਥੇ ਪਿਆ ਸੀ ਜੀ ਮੈਨੂੰ ਉਹ ਕਹਿਣ ਲੱਗੇ ਵੀ ਵੇਖੋ ਤੁਸੀਂ ਮੇਰੇ ਜਿਹੜਾ ਆਰਡਰ ਉਹਨਾਂ ਦੀ ਕੰਪਲਾਈਂਸ ਨਹੀਂ ਕੀਤੀ ਤੇ ਡਰੰਮ ਤੁਸੀਂ ਚੱਕਿਆ ਨਹੀਂ ਮੈਂ ਆਖਿਆ ਜੀ ਗੱਲ ਇਹ ਵੀ ਕੁਆਟਰ ਤੰਗ ਹੈ ਅਤੇ ਇਸ ਕਰਕੇ ਰੱਖਿਆ ਹੈਗਾ ਕਿਸੇ ਸੁਪਰਡੈਂਟ ਸਾਹਿਬ ਨੇ ਇਤਰਾਜ਼ ਤਾਂ ਨਹੀਂ ਕੀਤਾ ਨਹੀਂ ਕਹਿੰਦੇ ਮੈਂ ਆਪਣੀ ਹਾਜ਼ਰੀ ਦੇ ਵਿੱਚ ਚੁਕਾ ਕੇ ਜਾਊਂਗਾ ਅੱਛਾ ਵੀ ਇਹਨੂੰ ਤੁਸੀਂ ਚੱਕ ਲਓ ਚੱਕ ਲਓ ਮੈਨੂੰ ਥੋੜ੍ਹਾ ਜਿਹਾ ਖੈਰ ਮੈਨੂੰ ਗੁੱਸਾ ਆਉਂਦਾ ਤਾਂ ਨਹੀਂ ਗਾ ਤਾਂ ਲੱਗਦੀ ਮਾੜੀ ਜੀ ਸੇਸ ਸੀ ਮੈਂ ਉਹ ਕਲਾਸ 4 ਸੀ ਸਾਡਾ ਹੁਣ ਮੈਂ ਰਾਊਕਾ ਦਾ ਮੁੰਡਾ ਰਵਿੰਦਰ ਸਿੰਘ ਰਵਿੰਦਰ ਹੁਣ ਮੈਂ ਆਖਿਆ ਰਵਿੰਦਰ ਗੱਲ ਆ ਸਾਨੂੰ ਨਾ ਆਪਦੇ ਬੱਚਾ ਬਿਮਾਰ ਹੋਵੇ ਨਾ ਸਾਨੂੰ ਉਹਨਾਂ ਜ਼ਿਆਦਾ ਫਿਕਰ ਨਹੀਂ ਗਾ ਹੁੰਦਾ ਕਿ ਬਈ ਸਾਡੀ ਡਾਕ ਜਿਹੜੀ ਹੈ ਉਹ ਡਿਸਪੈਚ ਹੋਣ ਤੋਂ ਨਾ ਰਹਿ ਜਾਵੇ ਆਪਾਂ ਇਹ ਕੁਤਾਹੀ ਨਾ ਕਰ ਲਈਏ ਮੈਂ ਆਖਿਆ ਦੋ ਦੋ ਇਉਂ ਕਰੋ ਡਾਕ ਤੋੜ ਦੇ ਅਤੇ ਡਰੰਮ ਸਾਹਿਬ ਬਾਦਰ ਦੇ ਸਾਹਮਣੇ ਕਣਕ ਦਾ ਖਾਲੀ ਕਰਕੇ ਅਤੇ ਵਿਹੜੇ ਦੇ ਵਿੱਚ ਰੱਖ ਉਹ ਤਾਂ ਤਾਂ ਡਰੰਮ ਉਹਨਾਂ ਨੇ ਆਖਿਆ ਸਾਹਿਬ ਬਾਦਰ ਖੁਸ਼ ਕਿਉਂ ਖੁਸ਼ ਹੋਣ ਤੁਸੀਂ ਬਈ ਮੈਂ ਆਖਿਆ ਇਹ ਤਾਂ ਕਣਕ ਜਿਹੜੀ ਸੀਗੀ ਆਪਣੇ ਲੰਗਰ ਵਾਸਤੇ ਕਣਕ ਪਾਈ ਸੀਗੀ ਅਤੇ ਤੁਹਾਨੂੰ ਇਤਰਾਜ਼ ਤਾਂ ਨਹੀਂ ਸੀ ਹੋਣਾ ਚਾਹੀਦਾ ਕਿਸੇ ਸਟੂਡੈਂਟ ਨੇ ਨਹੀਂ ਚੁਕਾਇਆ ਸੀ ਅੱਜ ਤੱਕ ਅਤੇ ਬਸ ਇਹ ਕਹਿ ਕੇ ਅਤੇ ਫਿਰ ਮੇਰੇ ਨਾਲ ਨਾਰਾਜ਼ ਹੋ ਗਏ ਜੀ ਮੇਰੇ ਨਾਲ ਜਦੋਂ ਨਾਰਾਜ਼ ਹੋ ਗਏ ਅਤੇ ਜਾਣਸਾਰ ਜੀ ਦੂਸਰਾ ਜਿਹੜੀ ਉਹਨਾਂ ਨੇ ਕੋਈ ਕਿਸੇ ਕਾਰਨ ਕਰਕੇ ਕੋਈ ਹੋਰ ਕਾਰਨ ਬਣਾ ਕੇ ਮੇਰੇ 'ਤੇ ਉਹਨਾਂ ਨੇ ਚਾਰਜਸ਼ੀਟ ਲਾ ਤੀ ਐਵੇਂ ਅੱਛਾ ਅਤੇ ਫਿਰ ਮੇਰੀ ਉਹ ਮੈਂ ਚਾਰਜਸ਼ੀਟ ਦਾ ਜਵਾਬ ਦਿੱਤਾ ਸਾਡੇ ਇੰਸਪੈਕਟਰ ਸਾਹਿਬ ਹੁੰਦੇ ਸੀ ਢੀਂਗੜਾ ਸਾਹਿਬ ਅੰਮ੍ਰਿਤਪਾਲ ਢੀਂਗੜਾ ਸਾਡੇ ਬੜੇ ਮਿੱਤਰ ਸੀਗੇ ਕਿਉਂਕਿ ਕਲਰਕੀ ਜਿਹੜੀ ਪ੍ਰਮੋਟ ਹੋਏ ਸੀ ਉਹ ਮੈਂ ਉਹਨਾਂ ਕੋਲ ਕਿਹਾ ਮੈਂ ਕਿਹਾ ਦੇਖੋ ਗੱਲ ਇਹ ਵੀ ਇਹਨਾਂ ਨੇ ਬਿਲਾ ਵਜਾ ਹੀ ਮੇਰੇ 'ਤੇ ਚਾਰਜਸ਼ੀਟ ਲਾ ਤੀ ਹੈ ਕਹਿੰਦਾ ਕੋਈ ਗੱਲ ਨਹੀਂ ਜਦੋਂ ਆਪਾਂ ਸੱਚੇ ਹਾਂ ਸੱਚ ਦੀ ਜਿੱਤ ਹੋਊਗੀ ਅਸੀਂ ਜੀ ਦੂਸਰਾ ਉਹ ਜਿਹੜੀ ਅਪੀਲ ਕਰਤੀ ਅਪੀਲ ਦੇ ਵਿੱਚ ਉਹਨੇ ਅਪੀਲ ਨਾ ਮੰਨੀ ਅਤੇ ਮੇਰੀ 6 ਮਹੀਨੇ ਦੀ ਇਨਕਰੀਮੈਂਟ ਸਟੋਪ ਕਰਤੀ ਉਹਨੇ ਜੀ ਅਤੇ ਉਹ ਮੈਂ ਕਿਹਾ ਕਿ ਗੱਲ ਕਰੀਏ ਜੀ ਉਹ ਕਹਿੰਦੇ ਅਸੀਂ ਫਿਰ ਜੀ ਸਾਡਾ ਹੈੱਡਕੁਆਟਰ ਅੰਬਾਲੇ ਹੁੰਦਾ ਸੀ ਅੱਛਾ ਉਦੋਂ ਅੰਬਾਲੇ ਹਾਂ ਪੋਸਟ ਮਾਸਟਰ ਜਨਰਲ ਅਸੀਂ ਅਪੀਲ ਕਰਤੀ ਅਪੀਲ ਕਰਕੇ ਮੇਰੀ ਉਹਨਾਂ ਨੇ ਜਿਹੜੀ 6 ਮਹੀਨੇ ਦੀ ਇਨਕਰੀਮੈਂਟ ਸਟੋਪ ਕੀਤੀ ਉਹਦੇ ਵਿੱਚੋਂ 3 ਮਹੀਨੇ ਮੈਨੂੰ ਰਿਸਟੋਰ ਕਰਤਾ 3 ਮੇਰੀ ਬਰਕਰਾਰ ਰਹਿਣੀ ਸੀ ਠੀਕ
मैं फिर अमृतवाल को गया, मैं देखो जी गल भी असं फाजिलका 1965 के अग्रैशन वे बहुत कम कर करते इस तरह करके बड़ा संघर्ष किया, तो सू महकमे ने इनाम दिता ये आप 3 महीने की मैं रिमूव नहीं करवाना चाहता, यानी रखना नहीं चाहता, तो मेरी यही जी हैगी भी रिमूव होनी चाहिए। ठीक है, क्योंकि बेशक अपना खर्चा हो जाए उत्ते क्या खर्चा कर, आप पटीशन कर दी है डी जी ने दिल्ली, तो असं जी मैं करो पा जिते मर्जी हो, मैं तो ये रखना नहीं चाहता, मैं तो 37 साल की सर्विस दे रही हूँ, एक लाल लकीर ने वजी से मैं वार्निंग तक नहीं आई, इन्हें बिना वजह मैंने चार्जशीट देती, असं जी पटीशन करती उत्तर डी जी दिल्ली दिल्ली हाँ डायरेक्टर जनरल मैंबर ऑफ पोस्ट वाली का, उन्होंने मेरी उसारी सी जी जी चलो मालिक की कृपा के नाल मन के हृदय च वस गया, तो क्योंकि सच की हमेशा जित होती है, इस करके भी साड़ी और रिमूव भी होगी, और उस कट्टे हुए इनक्रीमेंट का इनक्रीमेंट मेरी जी 6 महीने स्टाफ की अकाउंट ब्रांच ने कट्टनी शुरू करती जी, और मेरा बकाया भी बनया, फिर मैं पेमेंट होगी, फिर मैं धन्यवाद किया मालिक का भी, जो कसूर मेरा कोई नहीं थी। चलो एक तजर्बा एक थोड़ी जिंदगी दे विच ही होया, मतलब होर कोई किस्म हो रहा सी जी, एक दफा गल ये भी बदनी मैं लगा सी सब पोस्ट मास्टर, मैं 1966 तो 0 तो लैके 92-93 तक इंचार्ज ही लगता है। अच्छा जी, हाँ जी, ਕਿਸੇ ਵੇਲੇ ਮੇਰੇ ਕੋਲ ਕਲਰਕ ਇੱਕ ਹੁੰਦਾ ਸੀ, ਕਿਸੇ 2 ਹੁੰਦੇ ਸੀ, ਕ੍ਰਾਸਪੋਰਟ ਪੋਸਟ, ਵੈਸੇ ਵੀ ਮੇਰਾ ਖਿਆਲ ਵੀ ਤੁਹਾਡੇ ਮਹਿਕਮੇ ਦੇ ਵਿੱਚ ਜ਼ਿਆਦਾ ਇਨਚਾਰਜ ਕੋਈ ਕੰਮ ਲਿਆ ਜਾਂਦਾ ਸੀ, ਇਨਚਾਰਜ ਹੀ ਮੈਨੂੰ ਲਾਉਂਦੇ ਰਹੇ ਸੁਪਰਡੈਂਟ ਸਾਹਿਬ, ਕਿਉਂਕਿ ਉਹ ਪਿਛਲਾ ਸੀ ਆਰ ਵੇਖ ਲੈਂਦੇ ਸੀ ਵੀ ਇਹਨਾਂ ਦਾ ਜਿਹੜਾ ਕੈਰੀਅਰ ਹੈ ਜਾਂ ਜਿਹੜਾ ਇਹਨਾਂ ਦਾ ਮਿਲਵਰਤਨ ਹੈ ਜਾਂ ਕਿ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਗਈ। ਮੈਂ 1966-68 ਤੋਂ ਲੈ ਕੇ 92-93 ਤੱਕ ਇਨਚਾਰਜ ਹੀ ਲੱਗਦਾ ਹੈ। ਇਸ ਤਰ੍ਹਾਂ ਹੋਇਆ ਵੀ ਮੇਰੇ ਨਾਲ ਇੱਕ ਬਦਨੀ ਕਲਰਕ ਹੁੰਦੇ ਸੀ, ਇਸ ਤਰ੍ਹਾਂ ਬਲਦੇਵ ਸਿੰਘ ਤਖਾਨਵਰ ਦੇ, ਅੱਛਾ, ਉਹ ਮੇਰੇ ਨਾਲ ਕੰਮ ਕਰਦੇ ਸੀਗੇ, ਅਤੇ ਇੱਕ ਬੜੀ ਅਜੀਬ ਗੱਲ ਹੈ, ਕਹਿਣਾ ਤਾਂ ਨਹੀਂ ਚਾਹੀਦਾ, ਆਪਣੀ ਓਨੈਸਟੀ ਜਾਂ ਆਪਣੀ ਇਮਾਨਦਾਰੀ ਦੱਸਣੀ ਤਾਂ ਨਹੀਂ ਚਾਹੀਦੀ, ਪਰ ਜਿੱਥੇ ਸੱਚ ਹੈ ਤਾਂ ਦੱਸਣੀ ਵੀ ਚਾਹੀਦੀ। ਮੀਨੀਆਂ ਤੋਂ ਇੱਕ ਬਜ਼ੁਰਗ ਆਏ ਸਾਡੇ ਕੋਲ, ਅਤੇ ਉਹ ਕਹਿਣ ਲੱਗੇ ਬਾਬੂ ਜੀ ਮੇਰੀ ਅਵਸਥਾ ਜਿਹੜੀ ਹੈ ਦਰਦ ਹੋ ਗਈ ਹੈ ਜੀ, ਅਤੇ ਆਹ ਮੇਰੀ ਕਾਪੀ ਹੈ, ਅਤੇ ਜਿਹੜੇ ਮੇਰੇ ਸਾਰੇ ਚੁੱਕਤਾ ਹਿਸਾਬ ਕਰਕੇ ਪੈਸੇ ਦੇ ਦੇਣਾ ਜੀ। ਅਸੀਂ ਫੜੀ ਮੈਂ ਬਦੇਵ ਦੇਖ ਲਈ ਕਾਪੀ ਕਰਕੇ ਵੀ ਕੀ ਕਿਵੇਂ ਹੈ, ਅਤੇ ਅਸੀਂ ਉਹਨੂੰ ਕਿਹਾ ਵੀ ਬਾਬਾ ਜੀ ਗੱਲ ਇਹ ਵੀ ਤੁਹਾਡੀ ਕਾਪੀ ਦੇ ਵਿੱਚ ਅਸੀਂ ਨਹੀਂ ਪੈਸੇ ਦੇ ਸਕਦੇ, ਇਹ ਮੋਗੇ ਜਾਊਗੀ। ਅੱਛਾ, ਇਹ ਅਕਾਊਂਟ ਤੁਸੀਂ ਬੰਦ ਕਰਨਾ, ਮੋਗੇ ਤੁਸੀਂ 5-7 ਦਿਨਾਂ 'ਤੇ ਆ ਕੇ ਪੈਸੇ ਲੈ ਜਾਓ ਆਪਦੇ, ਅਤੇ ਹੁਣ ਤੁਸੀਂ ਰਸੀਦ ਲੈ ਜਾਓ। ਅਸੀਂ ਦੇਤੀ ਸੀ ਜੀ 5-7 ਦਿਨਾਂ ਮਗਰੋਂ ਆਇਆ, ਬੈਲੈਂਸ ਪਾਸਬੁੱਕ ਦੇ ਵਿੱਚ 60-70 ਸੌ ਸੀਗਾ, ਅਤੇ ਉਹ ਜੀ ਇੰਟਰਸਟ 3-4 ਸਾਲ ਦਾ ਲੱਗ ਕੇ, ਅਤੇ ਪੈਸੇ ਕੁਛ ਰਕਮ ਵੱਧ ਗਈ। ਹਾਂਜੀ, 70-60 ਦਿਨਾਂ ਮਗਰੋਂ ਜਦੋਂ ਆਏ, ਅਤੇ ਅਸੀਂ ਉਹਨੂੰ ਅਕਾਊਂਟ ਪਹਿਲਾਂ ਫਾਰਗ ਕਰਕੇ ਦੋ ਸਾਲ, ਉਹ ਕੁਛ ਅਮਾਊਂਟ ਜ਼ਿਆਦਾ ਬਣ ਗਈ, ਇੰਟਰਸਟ ਤੋਂ ਕੁਝ ਜ਼ਿਆਦਾ ਲੱਗਣਾ ਸੀਗਾ, ਉਹ ਕਹਿੰਦਾ ਮੇਰੇ ਤਾਂ ਇੰਨੇ ਪੈਸੇ ਸੀਗੇ ਤੁਸੀਂ ਵੱਧ ਦੇਈ ਜਾਂਦੇ, ਅਤੇ ਮੈਂ ਆਖਿਆ ਬਾਬਾ ਜੀ ਗੱਲ ਇਹ ਨਾ 3-4 ਸਾਲ ਦਾ ਇੰਟਰਸਟ ਸੀਗਾ ਜਿਹੜਾ ਉਹ ਮੋਗਿਓਂ ਲੱਗ ਕੇ ਆਇਆ, ਇਹ ਤੁਹਾਡੇ ਪੈਸੇ ਤੁਸੀਂ ਲੈ ਜਾਓ। ਸਾਨੂੰ ਜੀ ਉਹ ਜਿਹੜਾ ਜੀ 20 ਰੁਪਈਏ, ਕਹਿੰਦਾ ਲਓ 20 ਰੁਪਈਏ ਜੀ, ਵੀ ਇੱਥੇ ਇਹ, ਮੈਂ ਕਿਹਾ ਬਾਬਾ ਜੀ ਕਾਹਦੇ ਆ, ਕਹਿੰਦੇ ਇਹ ਸਾਡੇ ਤੁਹਾਡੇ ਅਸੀਂ ਚਾਹ ਪਾਣੀ ਦੇ। ਅੱਛਾ, ਮੈਂ ਕਿਹਾ ਚਾਹ ਪਾਣੀ ਅਸੀਂ ਕਿਸੇ ਤੋਂ ਪੀਂਦੇ ਨਹੀਂ, ਅਸੀਂ ਤਾਂ ਪਿਆਉਣੇ ਹੁੰਦੇ ਹਾਂ, ਮਾਲਕ ਦੀ ਕਿਰਪਾ ਨੇ ਮਹੀਆਂ 2 ਵਧੀਆਂ ਕਰੇ। ਹਾਂਜੀ, ਅਤੇ ਕਹਿੰਦਾ ਨਹੀਂ ਮੈਂ ਤਾਂ ਦੇ ਕੇ ਜਾਣੇ, ਅਸੀਂ ਹੱਸਣ ਲੱਗ ਗਏ, ਡਾਕ ਅਜੇ ਹੋਈ ਨਹੀਂ ਸੀ ਸਾਡੀ, ਅਤੇ ਕਹਿੰਦਾ ਵੀ ਮੈਂ ਤਾਂ ਦੇ ਕੇ ਜਾਣੇ ਹਾਂ ਜੀ। ਅੱਛਾ ਜੀ, ਅਤੇ ਮੈਂ ਕਿਹਾ ਅਸੀਂ ਆਖਿਆ ਜੀ ਅਸੀਂ ਲੈਣੇ ਨਹੀਂ, ਫਿਰ ਇਹਦਾ ਹੱਲ ਕੀ ਹੋਊਗਾ, ਉਹ 2-3 ਵਾਰ ਇਸ ਤਰ੍ਹਾਂ ਗੱਲਾਂ ਬਾਤਾਂ ਜੀ ਹੋਈਆਂ, ਅਤੇ ਉਹ ਆਪਦੀ ਪਿੰਡਾਂ ਵਾਲੀ ਰੀਤੀ ਦੇ ਨਾਲ 20 ਰੁਪਈਏ ਜੀ ਉਹ ਸਾਡੇ ਕਾਊਂਟਰ 'ਤੇ ਸਿੱਟ ਗਿਆ। ਉਹ ਜੀ ਮੈਂ ਤਾਂ ਲਿਜਾਣੇ ਨਹੀਂ, ਮੈਂ ਕਿਹਾ ਚੰਗਾ ਬਾਬਾ ਜੀ ਤੁਸੀਂ ਜਾਓ। ਮੈਂ ਬਲਦੇਵ ਨੂੰ ਆਖਿਆ ਬਲਦੇਵ ਚੱਕਦਾ ਕਰੇ 20 ਰੁਪਈਏ, ਅਸੀਂ ਚੱਕ ਕੇ ਜੀ ਉਹਦਾ ਕੀ ਕੀਤਾ, ਮੈਂ ਰੁਪਈਆ ਇੱਕ ਆਪਦੀ ਜੇਬ 'ਚੋਂ ਪਾਇਆ, ਅਤੇ ਮੈਂ ਕਿਹਾ 10 ਪੈਸਿਆਂ ਦਾ ਫਾਰਮ ਹੁੰਦਾ ਸੀ ਉਹਦਾ ਮਨੀ ਆਰਡਰ ਦਾ, ਗੱਲਾਂ ਸਾਡੀਆਂ ਪੋਸਟ ਆਫਿਸ ਵਾਲੇ ਨਹੀਂ ਸੁਧਾਰਨੀ ਆ, ਲੇਕਿਨ ਕੁਛ ਇਹਦੇ ਵਿੱਚ ਛੁਪਿਆ। ਹਾਂਜੀ, ਉਹੀ ਆ ਨਾ ਗੱਲ ਵੀ, ਦੂਸਰਾ ਜਦੋਂ ਮੈਂ ਕਿਹਾ ਫਾਰਮ ਦੇ 10 ਪੈਸਿਆਂ ਦਾ, ਉਹ ਫਾਰਮ ਉਹਨੇ ਮਨੀ ਆਰਡਰ ਦਿੱਤਾ, ਮੈਂ ਕੀ ਕੀਤਾ ਪਿੰਗਲਵਾੜੇ ਅੰਮ੍ਰਿਤਸਰ ਨੂੰ ਮਨੀ ਆਰਡਰ ਕਰ ਦਿੱਤਾ, 1 ਰੁਪਈਆ ਕਮਿਸ਼ਨ ਸੀ ਜਿਹੜਾ ਮੈਂ ਆਪਦੀ ਜੇਬ ਚੋਂ ਪਾਇਆ, 20 ਰੁਪਈਏ ਮੀਨੀ ਵਾਲੇ ਬਾਈ ਜੀ ਦੇ, ਅਤੇ ਉਹ ਪਾ ਕੇ ਅਸੀਂ ਜੀ ਡਿਸਪੈਚ ਕਰਤਾ, ਉੱਥੇ 15-20 ਦਿਨਾਂ ਲੱਗ ਜਾਂਦੇ ਆ ਪੇਮੈਂਟ ਦੇ ਵਿੱਚ, ਉਹ ਲੱਗਦੇ, ਅਤੇ ਉਸ ਵਿੱਚ ਜਦੋਂ ਹੇਠਾਂ ਅਸੀਂ ਕੋਪਨ ਦੇ ਉੱਤੇ ਜਿਹੜੀ ਰਿਟਰਨ ਰਸੀਦ ਆਉਣੀ ਸੀ ਨਾ ਮਿਲਣ ਜੀ, ਉਹ ਅਸੀਂ ਉਸ ਬਾਈ ਜੀ ਦਾ ਨਾਂ ਲਿਖਤਾ, ਉਹਨਾਂ ਦਾ ਐਡਰੈਸ ਲਿਖਿਆ, ਐਡਰੈਸ ਸੀ, ਐਡਰੈਸ ਸੀਗਾ ਉਹਨਾਂ ਦਾ। ਅੱਛਾ ਜੀ, ਉਹ ਜਦੋਂ ਲਿਖ ਦਿੱਤਾ, ਅਤੇ ਉਹ ਦਾਦੀ 15-20 ਦਿਨੀ ਉਹ ਰਸੀਦ ਮੀਨੀਆਂ ਚੱਲ ਮੀਨੀਆਂ ਚੱਲਦੀ, ਕਿਉਂਕਿ ਉਹ ਪੋਸਟ ਮੈਂ ਸੀ ਜਦੋਂ ਵੰਡਿਆ ਕਰਾਂ, ਅਤੇ ਉਹ ਦੂਜਾ ਜਿਹੜੇ ਉਹਦੇ ਕਰਦੇ ਸੀਗੇ ਅਨਪੜ੍ਹ ਵਿਚਾਰੇ ਸੀਗੇ, ਉਹ ਕਹਿਣ ਲੱਗੇ ਕੀ ਇਹ, ਵੇਦ ਪ੍ਰਕਾਸ਼ ਨੂੰ ਕਹਿਣ ਲੱਗੇ ਬ੍ਰਾਂਚ ਮਾਸਟਰ ਨੂੰ ਕੀ ਦੇ ਕੇ ਚੱਲੇ, ਉਹ ਕਹਿੰਦਾ ਨਾ ਤੁਹਾਡੇ ਇੱਥੇ ਬਾਪੂ ਨੇ ਕੋਈ ਪਿੰਗਲਵਾੜੇ ਨੂੰ ਦਾਨ ਭੇਜਿਆ ਸੀ, ਅੱਛਾ, ਉਹਦੀ ਇੱਥੇ ਰਸੀਦ ਆਈ ਆ ਵੀ ਸਾਨੂੰ ਪੈਸੇ ਥੋੜ੍ਹੇ ਮਿਲ ਗਏ, ਮਿਲ ਗਏ ਕਰੇ, ਉਹ ਕਹਿੰਦੇ ਵੀ ਪੁੱਛਾਂਗੇ ਬਾਪੂ ਨੂੰ, ਜਦੋਂ ਸ਼ਾਮ ਨੂੰ ਘਰੇ ਆਇਆ ਬਜ਼ੁਰਗ, ਕਹਿਣ ਲੱਗੇ ਆ ਤੁਸੀਂ ਕੋਈ ਦਾਨ ਭੇਜਿਆ ਸੀ ਅੰਮ੍ਰਿਤਸਰ ਨੂੰ ਪਿੰਗਲਵਾੜੇ ਨੂੰ, ਕਹਿੰਦਾ ਮੈਂ ਤਾਂ ਪਿੰਗਲਵਾੜਾ ਜਾਣਦਾ ਨਹੀਂ, ਬੁੱਝਦਾ ਨਹੀਂ, ਅਤੇ ਮੈਂ ਤਾਂ ਨਹੀਂ ਭੇਜਿਆ।
ਕਦੇ ਕੋਈ ਇਹ ਬਾਬੂਆਂ ਨੂੰ ਸਵੇਰੇ ਉੱਠ ਮੈਂ ਵਧੀਆ ਵਿਖਾ ਲਿਓ ਅੱਛਾ ਜੀ ਬਈ ਇਸ ਮੈਨੂੰ ਕਾਹਦਾ ਤੁਸੀਂ ਰਸੀਦ ਭੇਜੀ ਆ ਉਹ ਜੀ ਅਗਲੇ ਦਿਨ ਸਾਡੇ ਕੋਲ ਆ ਗਿਆ ਨਿਰਮਲ ਜੀ ਅੱਛਾ ਜੀ ਕਹਿੰਦਾ ਜੀ ਆਹ ਆਖੇ ਆਖੇ ਮੈਨੂੰ ਦੇ ਆਇਆ ਸਾਡਾ ਥੋੜ੍ਹਾ ਡਾਕ ਵਾਲਾ ਅਤੇ ਇਸ ਮੈਂ ਇਹ ਕੀ ਗੱਲ ਸਾਡਾ ਆਸਾ ਨਿਕਲ ਗਿਆ ਹਾਂਜੀ ਅਗਲੇ ਕਿਹਾ ਬਾਈ ਜੀ ਬਹਿ ਜਾਓ ਤੁਹਾਨੂੰ ਚਾਹ ਪਿਆਉਣੇ ਅਸੀਂ ਅੱਜ ਕਹਿੰਦੇ ਜੀ ਮੈਂ ਕਿਹਾ ਜਿਹੜੇ ਤੁਸੀਂ 20 ਰੁਪਈਏ ਦਿੰਦੇ ਸੀ ਸਾਨੂੰ ਚਾਹ ਵਾਸਤੇ ਹਾਂਜੀ ਉਹ ਅਸੀਂ ਨਹੀਂ ਸੀ ਲਏ ਨਹੀਂ ਸੀ ਲਏ ਤੁਸੀਂ ਕਹਿੰਦੇ ਸੀ ਦੇਣੇ ਆ ਅਸੀਂ ਕਹਿੰਦੇ ਸੀ ਨਹੀਂ ਲੈਣੇ ਇਹ ਤੁਹਾਡਾ ਅਸੀਂ ਤੁਹਾਡੀ ਖਾਤਰ ਦਾਨ ਅਤੇ ਪਿੰਗਲ ਵਾਲੇ ਭੇਜਦਾ ਬੜਾ ਖੁਸ਼ ਹੈ ਕਰਦਾ ਕਹਿੰਦਾ ਵੀ ਕਿਤੇ ਕਿਸੇ ਦੀ ਬੱਦੀ ਖੜੀ ਹੈ ਠੀਕ ਹੈ ਆਹ ਗੱਲ ਸੀ ਵੀ ਇਹ ਉੱਥੇ ਬਦਨੀ ਦੀ ਘਟਨਾ ਵਾਪਰੀ ਸਾਡੇ ਨਾਲ ਠੀਕ ਅੱਛਾ ਹੋਰ ਪੁਰਬਾ ਸਾਹਿਬ ਇਸ ਤਰ੍ਹਾਂ ਵੀ ਜਦੋਂ ਤੁਸੀਂ ਨੌਕਰੀ ਜੁਆਇਨ ਕੀਤੀ ਆ ਜੀ ਮਤਲਬ ਉਦੋਂ ਤੁਹਾਡੀ ਉਮਰ ਵੀ ਛੋਟੀ ਸੀ ਇੱਕੋ ਹੀ ਐਡਾ ਤਜਰਬਾ ਵੀ ਪਹਿਲਾਂ ਨਹੀਂ ਹੁੰਦਾ ਬੰਦੇ ਨੂੰ ਵਿਦਿਆਰਥੀ ਜੀਵਨ ਚੋਂ ਇੱਕਦਮ ਮਤਲਬ ਨੌਕਰੀ ਤੇ ਉਹ ਵੀ ਮਤਲਬ ਡਾਕ ਮਹਿਕਮੇ ਦੀ ਨੌਕਰੀ ਜਿਹੜਾ ਸਮੁੱਚੇ ਭਾਰਤ ਸਰਕਾਰ ਦਾ ਮਹਿਕਮਾ ਸੀ ਵੱਡਾ ਮਹਿਕਮਾ ਸੀ ਤੇ ਤੁਹਾਨੂੰ ਕੋਈ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜਦੋਂ ਤੁਸੀਂ ਜਾ ਕੇ ਉੱਥੇ ਜੁਆਇਨ ਕੀਤਾ ਹਿਸਾਰ ਦੇ ਵਿੱਚ ਜਾਂ ਉਸ ਤੋਂ ਬਾਅਦ ਨਵੇਂ ਅਫਸਰਾਂ ਨਾਲ ਤੁਹਾਡਾ ਵਾਹ ਪਿਆ ਹਾਂਜੀ ਉਹ ਇਸ ਤਰ੍ਹਾਂ ਸੀ ਜੀ ਕਿ ਜਿਹੜਾ ਸਾਡਾ ਜਿਹੜਾ ਮਹਿਕਮਾ ਹੈ ਬਹੁਤ ਦੂਰ ਤੋਂ ਹੀ ਸਾਡੇ ਅਪਾਇੰਟਮੈਂਟਾਂ ਹੋ ਜਾਂਦੀਆਂ ਸੀ ਪਹਿਲੀ ਅਪਾਇੰਟਮੈਂਟ ਮੇਰੀ ਐਸ ਆਰ ਦੀ ਹੋਈ ਸੀ ਜੀ ਫਰਵਰੀ 1959 ਦੇ ਵਿੱਚ ਮੈਂ ਉੱਥੇ ਜਾਣ ਜਦੋਂ ਜਾ ਕੇ ਕੀਤਾ ਅਤੇ ਠੀਕ ਹੈ ਵੀ ਬਗਾਨਾ ਸ਼ਹਿਰ ਸੀ ਹਾਂਜੀ ਅਤੇ ਕੋਈ ਐਸੀ ਗੱਲ ਤਾਂ ਹੈ ਨਹੀਂ ਸੀਗੀ ਐਡਜਸਟ ਹੋ ਜਾ ਹੋ ਸਕਦਾ ਸੀ ਪਰ ਗੱਲ ਇਹ ਵੀ ਜਦੋਂ ਉੱਥੇ ਮੈਂ ਗਿਆ ਅਤੇ ਮੈਂ ਜਾਣ ਉਤਰ ਲਿਆ ਕੰਮ ਤਾਂ ਮੈਨੂੰ ਉਹਨਾਂ ਨੇ ਪਹਿਲਾਂ ਛੋਟੀ ਬਰਾਂਚ ਦਿੰਦੇ ਆ ਰਜਿਸਟ੍ਰੇਸ਼ਨ 'ਤੇ ਲਾਤਾ ਫਿਰ ਪਾਰਸਲ ਚਲਾਤਾ ਹੌਲੀ ਹੌਲੀ ਫਿਰ ਦੂਸਰਾ ਸੇਵਿੰਗ 'ਤੇ ਲਾਉਂਦੇ ਆ ਕਿਉਂਕਿ ਥੋੜ੍ਹੀ ਸਰਵਿਸ ਵਾਲੇ ਨੂੰ ਸੇਵਿੰਗ 'ਤੇ ਨਹੀਂ ਲਾਉਂਦੇ ਸਾਡਾ ਮਹਿਕਮਾ ਠੀਕ ਹੈ 5 ਸਾਲ ਤੋਂ ਘੱਟ ਸਰਵਿਸ ਵਾਲੇ ਬੰਦੇ ਨੂੰ ਸੇਵਿੰਗ ਬੈਂਕ ਦੀ ਵਿੰਡੋ 'ਤੇ ਨਹੀਂ ਲਾਉਂਦੇ ਅੱਛਾ ਜੀ ਉਹ ਜਦੋਂ ਮੈਂ ਜੁਆਇਨ ਕੀਤਾ 2 ਦਿਨ ਅਤੇ ਮੈਨੂੰ ਹੁਣ ਸਾਨੂੰ ਆਪਾਂ ਸਾਰਿਆਂ ਨੂੰ ਅਤੇ ਸਰਦੀ ਦਾ ਮੌਸਮ ਸੀ ਫਰਵਰੀ 'ਚ ਬਹੁਤ ਠੰਡ ਪੈਂਦੀ ਆ ਇੱਕ ਹਿਸਾਰ ਹਰਿਆਣੇ 'ਚ ਬਹੁਤ ਸੀ ਉਦੋਂ ਜੇ ਜੁਆਇਨ ਕੀਤਾ ਤਾਂ ਮੈਨੂੰ ਹੁਣ ਚਾਹ ਪੀਣ ਦੀ ਆਦਤ ਸੀ ਅਤੇ ਫਿਰ ਮੈਂ ਚਾਹ ਪੀ ਕੇ ਜਾਂ ਡਿਊਟੀ 'ਤੇ ਜਾ ਕੇ ਬੈਠਾ ਅਤੇ 10 ਵਜੇ ਮੈਨੂੰ ਚਾਹ ਦੀ ਫਿਰ ਜ਼ਰੂਰਤ ਮਹਿਸੂਸ ਹੋਈ ਅਤੇ ਕੰਟੀਨ ਉੱਥੇ ਹੈੱਡ ਆਫਿਸ ਸਾਡੇ ਹਿਸਾਰ ਸੀਗੀ ਅਤੇ ਉਸ ਪਿੱਛੇ ਸਾਰ ਰਜੀਤ ਸਿੰਘ ਹੋਰੀ ਬੈਠੇ ਹੁੰਦੇ ਸੀਗੇ ਉਹ ਮੇਰੇ ਤੋਂ ਸੀਨੀਅਰ ਸੀ ਕੁਛ ਅਤੇ ਮੈਂ ਚਾਹ ਪੀਣ 'ਤੇ ਆ ਗਿਆ ਅਤੇ ਮੈਂ ਆਖਿਆ ਅਜੀਤ ਸਿੰਘ ਜੀ ਗੱਲ ਇਹਦੀ ਮੇਰੀ ਵਿੰਡੋ ਦਾ ਖਿਆਲ ਰੱਖਣਾ ਪਰ 10 ਮਿੰਟਾਂ ਨੂੰ ਮੈਂ ਚਾਹ ਪੀ ਕੇ ਆਇਆ ਕਹਿੰਦੇ ਜਾਓ ਜੀ ਕੋਈ ਗੱਲ ਨਹੀਂ ਚਾਹ ਤਾਂ ਪੀਣੀ ਹੁੰਦੀ ਹੈ ਕੋਈ ਗੱਲ ਨਹੀਂ ਮੈਂ ਚਾਹ ਪੀ ਕੇ ਆ ਗਿਆ 4 ਵਜੇ ਮੈਂ 3 ਵਜੇ ਫਿਰ ਆਖਿਆ ਬਈ ਆ ਜ਼ਰਾ ਵਿੰਡੋ ਦਾ ਖਿਆਲ ਰੱਖਣਾ ਅਤੇ ਮੈਂ ਚਾਹ ਦਾ ਕਰਕੇ ਜਾਵਾਂ ਉਹ ਕਹਿੰਦੇ ਕੋਈ ਨਹੀਂ ਜਾਣੀ ਜੀ ਜਾ ਵੜੋ ਤੁਸੀਂ ਚਾਹ ਪੀਓ ਅਗਲੇ ਦਿਨ ਫਿਰ ਮੈਂ ਰੂਟੀਨ 'ਚ ਉਹਨੂੰ ਕਹਿਤਾ ਉਹਨੇ ਮੇਰੇ ਜੀ 2 ਦਿਨ ਤਾਂ ਨਿਭਾਏ ਅੱਛਾ ਜੀ ਮੇਰਾ ਪਿੱਛੇ ਹੀ ਬੈਠੇ ਸੀ ਮੇਰਾ ਸੁਪਰਵਾਈਜ਼ਰ ਸਮਝ ਲਓ ਜਾਂ ਮੇਰੇ ਤੋਂ ਸੀਨੀਅਰ ਸੀਗਾ ਅਤੇ ਮੇਰੇ 2 ਦਿਨ ਨਿਭਾਏ ਜਦੋਂ ਮੈਂ ਦੂਜੇ ਦਿਨ 3-4 ਵਜੇ ਛੁੱਟੀ ਉਹ ਤੋਂ ਮੰਗਣ ਲੱਗਾ ਨਾ ਮੈਨੂੰ ਕਹਿਣ ਲੱਗੇ ਬਹਿ ਜਾਓ ਗਿਆਨੀ ਜੀ ਮੇਰੇ ਕੋਲ ਉੱਥੇ ਬਹਿ ਗਏ ਕਹਿੰਦਾ ਤੁਸੀਂ 2-3 ਵਾਰਾਂ ਚਾਹ ਪੀਂਦੀ ਚਾਹ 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 ਕੀ ਚਾਹ ਹੈ ਮੈਂ ਵੀ ਤੁਹਾਡੀ ਉਮਰ ਤੋਂ 2-3 ਸਾਲ ਵੱਡਾ ਹੋਊਂਗਾ ਮੇਰੀ ਮਿਸਿਜ਼ ਵੀ ਜਵਾਨ ਹੈ ਮੈਂ ਵੀ ਜਵਾਨ ਹਾਂ ਉਹ ਕਹਿੰਦਾ ਅਸੀਂ ਚਾਹ ਪੀਂਦੇ ਹੀ ਨਹੀਂ ਅੱਛਾ ਜੀ ਸਾਡਾ ਵੀ ਸਰਦਾ ਚਾਹ ਕੀ ਚੀਜ਼ ਹੈ ਮੈਂ ਕਿਹਾ ਜੀ ਮੈਂ 1-2-3 ਤੋਂ ਚਾਹ ਪੀਣੀ ਨਹੀਂ ਅੱਜ ਮੈਨੂੰ ਉਹਨੇ ਮੈਂ ਨਸੀਹਤ ਦੇ ਦਿੱਤੀ ਨਹੀਂ ਕਹਿੰਦਾ ਤੁਸੀਂ ਨਾਰਾਜ਼ ਤਾਂ ਨਾ ਹੋਣਾ ਜਾ ਵੜੋ ਕੋਈ ਗੱਲ ਨਹੀਂ ਮੈਂ ਨਹੀਂ ਜਾਣੇ ਨਹੀਂ ਚਾਹ ਛੱਡੀ ਛੱਡਤੀ ਜੀ ਚਾਹ ਸਾਲ 1.5 ਸਾਲ ਉੱਥੇ ਰਹੇ ਇਹਨਾਂ ਦੀ ਮੰਮੀ ਵੀ ਉੱਥੇ ਚਲੀ ਗਈ ਸੀ ਫਿਰ ਚਾਹ ਨਹੀਂ ਪੀਤੀ ਮੈਂ ਜਦੋਂ ਉਸ ਦੌਰਾਨ ਦੇ ਵਿੱਚ 2-3 ਮਹੀਨੇ ਕਿਤੇ ਮੋਗੇ ਆਉਣਾ ਉਦੋਂ ਕਹਿਣਾ ਵੀ ਮੈਂ ਤਾਂ ਚਾਹ ਨਹੀਂ ਪੀਣੀ ਉਹ ਕਹਿਣ ਲੱਗੇ ਨਾ ਇਹ ਅੱਗੇ ਸ਼ਰਾਬ ਨਹੀਂ ਸੀ ਪੀਂਦਾ ਅਤੇ ਹੁਣ ਇਹ ਚਾਹ ਵੀ ਛੱਡਤੀ ਇਹਨੇ ਇਹ ਹੁਣ ਦੁੱਧ ਤਾਂ ਕਹਿੰਦਾ ਉਹਨੂੰ ਦੁੱਧ ਲਿਆ ਮੈਂ ਕਹਿੰਦੇ ਐਸੀ ਤਾਂ ਗੱਲ ਨਹੀਂ ਦੁੱਧ ਵਾਲੀ ਗੱਲ ਤਾਂ ਮੈਨੂੰ ਅਜੀਤ ਸਿੰਘ ਦੀ ਗੱਲ ਐਸੀ ਅਪੀਲ ਕੀਤੀ ਮੈਂ 1.5 ਸਾਲ ਉੱਥੇ ਰਿਹਾ ਮੇਰੀ ਜਦੋਂ ਟ੍ਰਾਂਸਫਰ ਵਾਹਗੇ ਪ੍ਰਣ ਦੀ ਹੋਈ ਸਾਡੇ ਲੰਗੋਟੀ ਆ ਰਹੀ ਸੀ ਇੱਥੇ ਭਰਤੀ ਹੋਏ ਵੀ ਹਾਂਜੀ ਜਦੋਂ ਮੈਂ ਸਮਾਨ ਆ ਕੇ ਬੱਸ ਤੋਂ ਲਾਹੁਣ ਲੱਗਾ ਤਾਂ ਕਹਿੰਦੇ ਆ ਗਏ ਪੁਰਵਾ ਸਾਹਿਬ ਪਰ ਚੜਦੇ ਚਾਹ ਬਈ ਧਰਦੇ ਚਾਹ ਉਹ ਦਫ਼ਤਰ 'ਚ ਬਣਾਉਂਦੇ ਸੀ ਚਾਹ ਅੱਛਾ ਜੀ ਸਾਂਝੀ ਕੇਟਲੀ ਕੁਟਲੀ 'ਚ ਰੱਖੀ ਹੋਈ ਸਾਡਾ ਇਹੋ ਜਿਹਾ ਪ੍ਰੋਗਰਾਮ ਸੀਗਾ ਉਹ ਜੀ ਮੈਂ ਆਖਿਆ ਮੈਂ ਤਾਂ ਚਾਹ ਪੀਂਦਾ ਕਹਿੰਦਾ ਇੱਥੇ ਤਾਂ ਪੀਣੀ ਪਊ ਅੱਛਾ ਅੱਛਾ ਜੀ ਉਹ ਫਿਰ ਦੂਸਰਾ ਸਾਰੀ ਉਮਰ ਮੈਂ ਸ਼ਰਾਬ ਨੀ ਪੀਤੀ ਕਹਿੰਦੇ ਹੁਣ ਚਾਹ ਵੀ ਛੱਡਦਾ ਵੀ ਜਾਣ ਕੇ ਮੇਰੀ ਦੁੱਧ ਤਲਬ ਕਰਦਾ ਮੈਂ ਕਹਿੰਦੀ ਅਸੀਂ ਤਾਂ ਕੋਈ ਫਿਰ ਉੱਥੇ ਇਹ ਗੱਲ ਨਹੀਂ ਅੱਛਾ ਤੁਹਾਨੂੰ ਪੰਜਾਬੀ ਸਾਹਿਤ ਪੜ੍ਹਨ ਦੀ ਜਿਹੜੀ ਰੁਚੀ ਆ ਉਹ ਕਿੱਥੋਂ ਮਤਲਬ ਲੱਗੀ ਪੰਜਾਬੀ ਸਾਹਿਤ ਤਾਂ ਮੈਂ ਜੀ ਜ਼ਿਆਦਾ ਪੜ੍ਹਨ ਦਾ ਮੈਨੂੰ ਸ਼ੌਕੀਨ ਨਹੀਂ ਗਾ ਲੇਕਿਨ ਮੈਂ ਜਿਹੜੀਆਂ ਧਾਰਮਿਕ ਪੁਸਤਕਾਂ ਹੈ ਜਿਵੇਂ ਸੁਲਤਾਨ ਬਾਹੂ ਦੀ ਕਿਤਾਬ ਹੈ ਹਾਂ ਮੈਂ ਉਹੀ ਗੱਲ ਕਰ ਰਿਹਾ ਹਾਂਜੀ ਹਾਂ ਸੁਲਤਾਨ ਬਾਹੂ ਦੇ ਹੈਗੇ ਆ ਜਾਂ ਬੁੱਲੇ ਸ਼ਾਹ ਦੇ ਕਲਾਮ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਟੂਕਾਂ ਆਉਂਦੀਆਂ ਉਹ ਮੁਰਸ਼ਿਦ ਦੀਆਂ ਤੇ ਗੁਰੂ ਧਾਰਨ ਤੇ ਜਾਂ ਹੋਰ ਨਾਮ ਦੇ ਉੱਤੇ ਹੀ ਆ ਰਹੀਆਂ ਹੈ 2-4 ਟੂਕਾਂ ਜਿਹੜੀਆਂ ਤੁਹਾਡੇ ਦਿਲ ਨੂੰ ਮਤਲਬ ਖੁੱਬੀਆਂ ਹੋਣ ਤੁਹਾਡੇ ਦਿਲ ਤੁਸੀਂ ਸਾਨੂੰ ਹੁਣ ਸੁਣਾਓਗੇ ਹਾਂ ਬਿਲਕੁਲ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਪੜ੍ਹਨੀ ਬਾਣੀ ਉਹਦੇ ਵਿੱਚ ਇਹ ਲਿਖਣਾ ਕਿ ਇਹ ਜੀਵ ਤੈਨੂੰ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੈ ਨਾਮ ਜਪ ਪਰ ਗੁਰਬਾਣੀ ਨਾਮ ਨਹੀਂ ਹੈ
ਗੁਰਬਾਣੀ ਨਾਮ ਜਪਣ ਵੱਲ ਸੰਕੇਤ ਕਰਦੀ ਹੈ। ਨਾਮ ਪਿਲੂ ਕਿੱਥੇ ਮਿਲੂਗਾ? ਉਹ ਕਿਸੇ ਮੁਰਸ਼ਦ ਮਹਾਂਪੁਰਸ਼ ਸਤਪੁਰਸ਼ ਤੋਂ ਜਿਹੜਾ ਉਸ ਰਸਤੇ ਦਾ ਵਾਕਫ ਹੈ ਤੇ ਉਸ ਤੋਂ ਮਿਲੂਗਾ। 1900 ਜਦੋਂ ਬਾਘੇ ਪੁਰਾਣੇ ਦੇ ਵਿੱਚ 62 ਦੇ ਵਿੱਚ ਸਾਡੀ ਟ੍ਰਾਂਸਫਰ ਹੋਈ ਤੇ ਉਦੋਂ ਇੱਕ ਸਾਡੇ ਮੁਹੱਲੇ ਦੇ ਵਿੱਚ ਲੜਕੀ ਦੀ ਸ਼ਾਦੀ ਸੀਗੀ ਤੇ ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ। ਮੈਂ ਵੀ ਉੱਥੇ ਚਲਾ ਗਿਆ ਐਤਵਾਰ ਨੂੰ। ਉਹ ਸਾਡੀ ਬਰਾਦਰੀ ਦੀ ਸੀ, ਲੜਕੀ ਦੀ ਸ਼ਾਦੀ ਸੀ। ਮੈਂ ਤਨ ਮਨ ਦੇ ਨਾਲ ਆਪਦੀ ਜਣੀ ਬਾਹੂਪਣਾ ਛੱਡ ਕੇ ਅਤੇ ਉਹਨਾਂ ਦੀ ਮੈਂ ਸੇਵਾ ਉੱਥੇ ਕੀਤੀ। ਸਰ ਉਹਨਾਂ ਦੇ ਕਿਤੇ ਮਹਾਂਪੁਰਸ਼ ਬਾ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ, ਉਹ ਉਹਨਾਂ ਦੇ ਮਰਸ਼ਦ ਸੀ, ਉਹ ਵੀ ਆਏ ਹੋਏ ਸੀਗੇ ਅਤੇ ਮੈਂ ਪਹਿਲੀ ਦਫ਼ਾ ਹੀ ਦਰਸ਼ਨ ਕੀਤੇ ਉਹਨਾਂ ਦੇ। ਰਾਤ ਨੂੰ ਉਹਨਾਂ ਨੇ 5-4 ਮਿੰਟ 10 ਮਿੰਟ ਸਤਸੰਗ ਕੀਤਾ ਅਤੇ ਮੈਂ ਉਹ ਦਰਬਾਰਾ ਸਿੰਘ ਨੂੰ ਆਖਿਆ, ਮੈਂ ਆਖਿਆ ਮੈਂ ਵੀ ਕਾਂਘ ਰੱਖਦਾ ਮੁਰਸ਼ਦ ਦੀ। ਉਦੋਂ ਪਹਿਲਾਂ ਮੈਂ ਸੰਤ ਦਰਬਾਰੀ ਦਾਸ ਲੋਕੋ ਵਾਲੇ ਅਤੇ ਖੋਸਾ ਕੋਟਲੇ ਸੰਤ ਰਹਿੰਦੇ ਹੁੰਦੇ ਸੀ, ਸੰਤ ਹਜ਼ਾਰਾ ਸਿੰਘ। ਗੁਰੂ ਧਾਰਨ ਜੀ ਮੈਨੂੰ ਇੰਨੀ ਤੀਬਰ ਇੱਛਾ ਵਰਗ ਹੋ ਗਈ ਕਿ ਮੈਨੂੰ ਉਹ ਦਿਨ ਕਿਹੜਾ ਆਵੇ ਕਿ ਮੈਂ ਆਪਦਾ ਮੁਰਸ਼ਦ ਬਣਾ ਲਾ। ਪਰ ਜਿਵੇਂ ਦੁਨੀਆਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਸੰਯੋਗਾਂ ਦੀ ਗੱਲ ਹੈ, ਇਵੇਂ ਹੀ ਮੁਰਸ਼ਦ ਦੀ ਅਤੇ ਸੇਵਕ ਦੀ ਵੀ ਸੰਯੋਗ ਦੀ ਗੱਲ ਹੈ। ਉੱਥੇ ਮੇਰਾ ਸੰਯੋਗ ਸੀ ਜਿਹੜਾ ਆਪ ਮਹਾਂਪੁਰਸ਼ ਆਪ ਹੀ ਚੱਲ ਕੇ ਆ ਗਏ। ਮੈਂ ਜਦੋਂ ਬੇਨਤੀ ਕਰੀ ਦਰਬਾਰਾ ਸਿੰਘ ਮੈਨੂੰ ਕਹਿਣ ਲੱਗੇ ਵੀ ਗੱਲ ਇਹ ਬਾਬੂ ਜੀ ਬਈ ਸਿਫਾਰਿਸ਼ ਨਹੀਂ ਇੱਥੇ ਸਾਡੀ, ਮੈਂ ਸਿਫਾਰਿਸ਼ ਨਹੀਂ ਕਹਿੰਦਾ, ਤੁਸੀਂ ਆਪ ਡਾਇਰੈਕਟ ਮਿਲ ਲਓ। ਮੈਂ ਰਾਤ ਨੂੰ ਬੇਨਤੀ ਕੀਤੀ, ਮਹਾਰਾਜ ਜੀ ਮੇਰੀ ਇੱਕ ਬੇਨਤੀ ਹੈ, ਮੇਰੇ ਨਿਗਾਹ ਤੋਂ ਉਹਨੇ ਉਦੋਂ ਹੀ ਕਰ ਲਏ ਸੀ ਅਤੇ ਕਹਿੰਦੇ ਦੱਸੋ ਕੀ ਗੱਲ ਹੈ। ਮੈਂ ਆਖਿਆ ਜੀ ਮੈਨੂੰ ਤੁਸੀਂ ਆਪਦੇ ਲੜ ਲਾ ਲਓ ਅਤੇ ਮੈਨੂੰ ਕਿਰਪਾ ਕਰਦੇ ਸ਼ਬਦ ਦੀ। ਮੈਂ ਅਖੰਡ ਪਾਠੀ ਹਾਂ ਅਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਆਂ ਇਹ ਗੱਲਾਂ ਹੈ ਅਤੇ ਉਹ ਕਹਿਣ ਲੱਗੇ ਕੋਈ ਮੈਨੂੰ ਇੰਤਜ਼ਾਰ ਕਰਨ ਦੀ ਲੋੜ ਨਹੀਂ ਪਈ। ਮੈਨੂੰ ਕਹਿਣ ਲੱਗੇ ਠੀਕ ਹੈ ਬਿਲਕੁਲ ਕੋਈ ਗੱਲ ਨਹੀਂ, ਸਵੇਰੇ ਆ ਜਾਣਾ, ਸਵਖਤੇ ਅਸੀਂ ਚਲੇ ਜਾਣਾ। ਮੈਂ ਚਲਾ ਗਿਆ ਜੀ, ਬਖਸ਼ਿਸ਼ ਹੋ ਗਈ। ਉਹ ਜਿਹੜੇ ਸੰਤ ਬਾਬਾ ਤੁਲਸੀਦਾਸ ਸੀ ਅਤੇ ਉਹਨਾਂ ਦੇ ਲੜ ਲਾ ਕੇ ਅਸੀਂ ਅੱਜ ਉਹਨਾਂ ਦੀ ਬਦੌਲਤ ਸਾਰੇ ਬੱਚੇ ਮਾਲਕ ਦੀ ਕਿਰਪਾ ਦੇ ਨਾਲ ਸਭ ਸੈੱਟ ਹੈ। ਇਹ ਜਿਹੜਾ ਤੁਸੀਂ ਦੱਸਿਆ ਵੀ ਚਲੋ ਇਹ ਤਾਂ ਗੱਲ ਇੱਕ ਹੈ ਨਾ, ਦੁਨਿਆਵੀ ਰੂਪ ਦੇ ਵਿੱਚ ਵੀ ਚਲੋ 5 ਕੁਰਸੀਆਂ ਜਿਹੜੀਆਂ ਸਰਕਾਰੀ ਆ ਉਹ ਤੁਸੀਂ ਮਤਲਬ ਉਹਨਾਂ 'ਤੇ ਕਾਬਜ਼ਾ ਇੱਕ ਪਰਿਵਾਰ ਤੋਂ, ਲੇਕਿਨ ਜਿਹੜਾ ਤੁਹਾਡਾ ਜਿਹੜੀ ਇੱਕ ਅੰਦਰੂਨੀ ਜਿਹੜੀ ਸ਼ਕਤੀ ਸੀਗੀ ਅਧਿਆਤਮਕਵਾਦ ਵਾਲੀ, ਉਹ ਵੀ ਤੁਹਾਡੇ ਮਤਲਬ ਔਲਾਦ ਦੇ ਵਿੱਚ ਜਾਂ ਸਪੁੱਤਰਾਂ ਦੇ ਵਿੱਚ ਆਈ ਆ ਜਾਂ ਤੁਸੀਂ ਉਹ ਤੋਂ ਸੰਤੁਸ਼ਟ ਆ ਜਾਂ ਨਹੀਂ? ਉਹ ਦੇਖੋ ਇਸ ਤਰ੍ਹਾਂ ਹੈ ਵੀ ਜੀਵ ਦਾ ਆਪੋ ਆਪਣਾ ਕਰਮ ਹੈ। ਜ਼ਿਆਦਾ ਸੰਤੁਸ਼ਟ ਤਾਂ ਮੈਂ ਹਰਦੀਪ ਤੋਂ ਹੀ ਜੀ, ਅਤੇ 2 ਨੰਬਰ 'ਤੇ ਮੈਂ ਸੰਤੁਸ਼ਟ ਕੁਲਦੀਪ ਤੋਂ ਜੀ। ਬਾਕੀ ਜਿਹੜਾ ਤੁਹਾਡਾ ਸਾਡਾ ਬੱਚਾ ਦੂਸਰਾ ਰਹਿੰਦਾ ਉਹ ਵੀ ਠੀਕ ਹੈ ਕਰਨ, ਲੇਕਿਨ ਉਹ ਇਸ ਪਾਸੇ ਥੋੜ੍ਹਾ ਜਿਹਾ ਲੱਗਾ ਨਹੀਂ ਰੁਝਾਨ ਘੱਟ ਆ। ਹਾਂ, ਅਤੇ ਇਸ ਤਰ੍ਹਾਂ ਕਰਕੇ ਜਦੋਂ ਮੈਨੂੰ ਸਾਹਿਤ ਦੀ ਗੱਲ ਕੀਤੀ ਸੀ ਤੁਸੀਂ, ਉਹ ਮੈਂ ਦੂਸਰਾ ਦੱਸ ਨਹੀਂ ਸਕਿਆ। ਸਾਹਿਤ ਦੀ ਗੱਲ ਕੀਤੀ ਸੀ ਕਿ ਮੈਂ ਦੂਸਰਾ ਸੁਲਤਾਨ ਬਾਹੂ ਇੱਕ ਵਾਰ ਪੜ੍ਹ ਰਿਹਾ ਸੀ। ਅੱਛਾ ਜੀ। ਸੁਲਤਾਨ ਬਾਹੂ ਆਪਣੇ ਮੁਰਸ਼ਦ ਦੇ ਬਾਰੇ ਲਿਖ ਜੀ, ਸੁਲਤਾਨ ਬਾਹੂ ਆਪਣੇ ਮੁਰਸ਼ਦ ਬਾਰੇ ਲਿਖਦਾ ਕਿ ਇਹ ਤਨ ਮੇਰਾ ਚਸ਼ਮਾ ਹੋਵੇ, ਇਹ ਤਨ ਮੇਰਾ ਚਸ਼ਮਾ ਹੋਵੇ, ਮੁਰਸ਼ਦ ਦੇਖ ਨਾ ਰੱਜਾਂ ਹੂ, ਲੂਨੂ ਦੇ ਮੁੜ ਲੱਖ ਲੱਖ ਚਸ਼ਮਾ, ਇੱਕ ਖੋਲਣਾ ਇੱਕ ਕੱਜਾਂ ਹੂ, ਇਤਨੇ ਡਿਠੇ ਸਬਰ ਨਾ ਆਵੇ, ਇਤਨੇ ਡਿਠਿਆ ਸਬਰ ਨਾ ਆਵੇ, ਹੋਰ ਕਿਤੇ ਵੱਲ ਭੱਜਾਂ ਹੂ, ਮੁਰਸ਼ਦ ਦਾ ਦੀਦਾਰ ਹੈ ਬਾਹੂ, ਲੱਖ ਕਰੋੜਾਂ ਹੱਜਾਂ, ਲੱਖ ਕਰੋੜ ਹੱਜ ਵੀ ਕਰ ਲਏ ਜਾਣ, ਮੁਰਸ਼ਦ ਦੇ ਦੀਦਾਰ ਦੇ ਬਰਾਬਰ ਨਹੀਂ ਪੁੱਗ ਸਕਦੇ। ਇਸ ਕਰਕੇ ਸਾਡਾ ਇੰਨਾ ਡੈਡ ਫੇਥ ਹੈ ਬਾਪ ਦੇ ਮੁਰਸ਼ਦ ਦੇ ਉੱਤੇ। ਉਹ ਕਹਿੰਦੇ ਹੁੰਦੇ ਸੀ ਵੀ ਸਾਡੇ ਕੋਲ ਆਉਣ ਦੀ ਲੋੜ ਨਹੀਂ ਹੈ, ਜਦੋਂ ਅਸੀਂ ਸੰਸਾਰ ਤੋਂ ਚਲੇ ਗਏ ਫਿਰ ਕਿੱਥੇ ਜਾਓਗੇ, ਬੈਠੇ ਕਰੇ ਸ਼ਬਦ ਨਾਲ ਜੁੜੋ ਜੋ ਅਸੀਂ ਗੱਲ ਦੱਸੀ ਹੈ ਅਤੇ ਗੱਲ ਕਹਿ ਦਿਓ, ਨਾ ਹੋਵੇ ਅਸੀਂ ਜ਼ਿੰਮੇਵਾਰ ਬੈਠੇ। ਔਰ ਅਜ਼ਮਾਇਸ਼ ਆ ਗਈਆਂ ਗੱਲਾਂ, ਇਹਨਾਂ ਦੀਆਂ ਸਾਰੀਆਂ ਗੱਲਾਂ ਚਲੇ ਵੀ ਗਏ, ਅਰਦਾਸ ਕਰਦੇ ਹਾਂ ਉਹਦੀ। ਤੁਸੀਂ ਮਤਲਬ ਸਰਕਾਰੀ ਨੌਕਰੀ ਤੋਂ ਕਿਹੜੇ ਸਾਲ ਰਿਟਾਇਰਮੈਂਟ ਹੋਈ ਤੁਹਾਡੀ? ਸਰਕਾਰੀ ਨੌਕਰੀ ਤੋਂ ਜੀ ਗੱਲ ਇਹ ਆ ਵੀ ਮੇਰੀ 2 ਸਾਲ ਸਰਵਿਸ ਰਹਿੰਦੀ ਸੀ ਜੀ। ਅੱਛਾ ਜੀ। ਅਤੇ ਸਰਵਿਸ ਮੇਰੀ 37 ਸਾਲ ਦੀ ਹੋ ਗਈ। ਪ੍ਰੀ ਮਚਿਓਰ? ਹਾਂ, ਪ੍ਰੀ ਮਚਿਓਰ 2 ਸਾਲ ਮੇਰਾ ਜੀ, ਬਈ ਫਸਲ ਪੱਕ ਗਈ ਹੈ। ਹਾਂਜੀ, ਸਿਆਣਫ ਇਸੇ ਗੱਲ 'ਚ ਹੈ ਵੀ ਇਸ ਨੂੰ ਕੱਟ ਕੇ ਕਰੇਗਾ। ਠੀਕ ਹੈ, ਕਿਉਂਕਿ ਸਾਡੀ ਸਰਵਿਸ ਦੇ ਵਿੱਚ ਕਈ ਵਾਵਾਂ ਵਗਦੀਆਂ, ਕਰਦਾ ਕੋਈ ਪਰੇ ਕੋਈ ਕਾਫੀ ਲਪੇਟ 'ਚ ਆ ਜਾਂਦੇ ਨੇ ਜੀ। ਕੋਈ ਨੇ ਜਾਣੀਏ ਕੋਈ ਐਸੀ ਗੱਲ ਹੋਈ, ਭਾਵੇਂ ਆਪ ਨਹੀਂ ਕਰਨਾ ਕਿਸੇ ਨੇ ਕਰਤਾ ਹੋਵੇ ਅਤੇ ਆਪ ਨੂੰ ਡੈਂਕ ਹੁੰਦਾ ਕਿ ਧੁੱਗੀ ਵਾਹ ਕੇ ਇਨੀਸ਼ੀਅਲ ਕਰਤੇ ਜੀ, ਆ ਜਾਓ ਜੀ ਤੁਸੀਂ। ਅਤੇ 2 ਸਾਲ ਰਹਿੰਦੇ ਸੀ, ਗਾਂਹ ਮੇਰੀ 1 ਇੰਕਰੀਮੈਂਟ ਲੱਗਣੀ ਸੀ। ਮੈਂ ਆਖਿਆ ਵੀ ਹੋਰ ਐਡੀ ਵਧੀ ਪ੍ਰਮੋਸ਼ਨ ਤਾਂ ਹੁਣ ਗਾਂਹ ਹੈ ਨਹੀਂ। ਹਾਂਜੀ ਹਾਂਜੀ ਹਾਂਜੀ। ਤਾਂ ਇੱਥੋਂ ਹੁਣ ਦੂਜਾ ਮੈਂ 2 ਸਾਲ ਸਰਵਿਸ ਪਹਿਲਾਂ ਹੀ। ਕਿਹੜੇ ਸਾਲ 'ਚ ਰਿਟਾਇਰਮੈਂਟ? ਮੈਂ 31/3/1992 ਨੂੰ ਰਿਟਾਇਰਮੈਂਟ। ਠੀਕ ਹੈ, ਅਤੇ ਉਸ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆਪਦੀ? ਉਸ ਤੋਂ ਬਾਅਦ ਮੈਂ ਰੂਟੀਨ ਕਿਵੇਂ ਬਣਾਇਆ? ਰੂਟੀਨ ਇਹ ਹੈ, ਵੇਖੋ ਮੈਨੂੰ ਕਈ ਪੁੱਛਦੇ ਆ ਵੀ ਦੂਸਰਾ
ਕੋਈ ਹੁਣ ਤੁਸੀਂ ਕੀ ਕੰਮ ਕਰਦੇ ਆ, ਕੋਈ ਕੰਮ ਕਰ ਲੈਣਾ ਸੀ, ਮੈਂ ਕਾਹਦੇ ਵਾਸਤੇ ਕਰਨਾ ਸੀ, ਕਰਨਾ ਹੁਣ ਕੋਈ ਲਾਇਬਿਲਿਟੀ ਨਹੀਂ। 37-38 ਸਾਲ ਜਦੋਂ ਪੋਸਟ ਆਫ ਦੀ ਸਰਵਿਸ ਕਰ ਲਈ ਉਹਦੇ ਵਿੱਚ ਤਾਂ ਕੁਛ ਰਹਿੰਦਾ ਨਹੀਂ, ਤੂੰ ਵੀ ਵੈਰੀ ਫਰੈਸ਼। ਹਾਂਜੀ, ਤੇ ਦੂਸਰਾ ਬਾਕੀ ਰਹਿ ਗਈ ਗੱਲ ਵੀ ਲਾਇਬਿਲਿਟੀ ਕੋਈ ਨਹੀਂ, ਬੱਚੇ ਸੈੱਟ ਹੈ। ਹਾਂਜੀ, ਇਸ ਕਰਕੇ ਦੂਜਾ ਹੁਣ ਫਰੀ ਆਫ ਲਾਈਫ ਇੱਥੇ ਹੀ ਮੈਂ ਆ ਜਾਂਦਾ, ਕਿਤੇ ਦੋਹੀਂ ਤਿੰਨੀ ਚੌਵੀ ਨਹੀਂ, ਲੁਧਿਆਣੇ ਬੱਚੇ ਮੈਨੂੰ ਜਾਣ ਨਹੀਂ ਦਿੰਦੇ, ਮੇਰਾ ਹੁਣ ਇੱਥੇ ਛੱਤ ਨਹੀਂ ਗਾ ਲੱਗਦਾ। 5-7 ਦਿਨ ਕਈ ਵਾਰ ਇੱਕ ਵਾਰ ਮੇਰਾ ਉਹ ਹਰਪ੍ਰੀਤ ਨੇ ਵਤਨਜੀਤ ਨੇ ਝੋਲਾ ਲੁਕੋਤਾ, ਕਿਤੇ ਜਾਣ ਨਹੀਂ ਦੇਣੀ, ਦੋ ਦਿਨ ਮੈਨੂੰ ਫਿਰ ਰਹਿਣਾ ਪੈ ਗਿਆ। ਇਸ ਕਰਕੇ ਦੂਜਾ ਬੱਚਾ, ਫਿਰ ਦੂਜਾ ਜਿਹੜਾ ਹੈਗਾ ਜਦੋਂ ਰਹੀਦਾ ਦੋ ਚਾਰ, ਉਹ ਰੀਣੂ ਆ ਉਹ ਤੂੰ ਮੈਂ ਪਿਤਾ ਜੀ ਨਾ ਪੈਣਾ, ਫਤਿਹ ਹਰਪ੍ਰੀਤ ਆ ਤੂੰ ਮੈਂ ਪੈਣਾ, ਫਿਰ ਮੈਂ ਆਖਿਆ ਤੁਸੀਂ ਦੋਵੇਂ ਆ ਗਏ, ਕੋਈ ਗੱਲ ਨਹੀਂ, ਤੁਸੀਂ ਨਾਰਾਜ਼ ਰਹੋ, ਮੈਂ ਤਾਂ 5-7 ਦਿਨ ਰਹਿਣਾ, ਜਾਣੀ ਬੱਚੇ ਪਿਆਰ ਕਰਦੇ ਆ, ਫਿਰ ਦਿਲ ਨਹੀਂ ਲੱਗਦਾ ਕਰਕੇ ਫਿਰ ਲੋਨਲੀਨੈਸ ਹੋ ਜਾਂਦੀ ਹੈ, ਚਲੇ ਜਾਂਦੇ ਆਪਦੀਆਂ ਸਰਵਿਸਾਂ 'ਤੇ, ਬੱਚੇ ਦੂਸਰਾ ਜਿਹੜੇ ਹੈਗੇ ਉਹ ਪੜ੍ਹਨ ਚਲੇ ਜਾਂਦੇ ਆ, ਅਤੇ ਫਿਰ ਬੈਠੇ ਰਹੀਦਾ ਉੱਥੇ। 100 ਆਪਦੀ ਕੰਪਨੀ ਆ, ਸੱਜਣ ਮਿੱਤਰ ਰਿਟਾਇਰਡ ਬੰਦੇ ਮਿਲ ਜਾਂਦੇ, ਸਾਡੀ ਉੱਥੇ ਇੱਕ ਸੈਂਟਰ ਗੌਰਮੈਂਟ ਇੰਪਲਾਈਜ਼ ਦੀ ਐਸੋਸੀਏਸ਼ਨ ਬਣਾਈ ਹੈ, ਪੈਨਸ਼ਨਰ, ਹਾਂ ਪੈਨਸ਼ਨਰ ਐਸੋਸੀਏਸ਼ਨ, ਅਤੇ ਮੈਂ ਉਹਦਾ ਸੈਕਟਰੀ, ਮੈਂ ਉਹਦਾ ਖਜ਼ਾਨਚੀ ਹਾਂ, ਮੇਰੇ ਕੋਲ ਹਿਸਾਬ ਕਿਤਾਬ ਹੁੰਦਾ ਸਾਰਾ। ਠੀਕ ਹੈ, ਇਸ ਕਰਕੇ ਦੂਜਾ ਬਿਜ਼ੀ ਰਹਿੰਦਾ ਉੱਥੇ, ਜਿੰਨਾ ਬਿਜ਼ੀ ਮਰਜ਼ੀ ਹੈ ਕਰ ਲਓ ਉੱਥੇ ਤਾਂ। ਅੱਛਾ, ਦੇਖੋ ਤੁਸੀਂ ਹੁਣ ਮਤਲਬ ਪਹਿਲਾਂ ਬਚਪਨ ਗੁਜ਼ਾਰਿਆ, ਫਿਰ ਤੁਸੀਂ ਉਹ ਵੀ ਤੁਸੀਂ ਇੱਕ ਮਤਲਬ ਇਹੋ ਜਿਹੇ ਪਰਿਵਾਰ ਦੇ ਵਿੱਚ ਜਿਹਨਾਂ ਦਾ ਦੇਸ਼ ਦੀ ਭਗਤੀ ਦੇ ਨਾਲ ਬੜਾ ਸੰਬੰਧ ਸੀਗਾ, ਉਸ ਤੋਂ ਬਾਅਦ ਤੁਸੀਂ 10-12 ਸਾਲ ਸਕੂਲ 'ਚ ਪੜ੍ਹੇ, ਫਿਰ ਤੁਸੀਂ 37-38 ਸਾਲ ਨੌਕਰੀ ਕੀਤੀ, ਉਹ ਵੀ ਸੈਂਟਰ ਗੌਰਮੈਂਟ ਦੀ, ਭਾਰਤ ਸਰਕਾਰ ਦੀ, ਫਿਰ ਹੁਣ ਤੁਸੀਂ 8-10 ਸਾਲ ਤੋਂ ਵੀ ਇੱਕ ਵਧੀਆ ਮਤਲਬ ਐਕਟਿਵ ਪਰਸਨ ਵਾਲੀ ਜਿਹੜੀ ਜ਼ਿੰਦਗੀ ਜਿਉ ਰਹੇ ਹਾਂ, ਤੁਸੀਂ ਮਤਲਬ ਇਹ ਸਾਰੀ ਜ਼ਿੰਦਗੀ ਦੇ ਨਿਚੋੜ ਦੇ ਰੂਪ ਦੇ ਵਿੱਚ ਕੋਈ ਤੁਹਾਡੇ ਕੋਲ ਕੋਈ ਸੁਨੇਹਾ ਹੋਵੇ ਜਿਹੜਾ ਮਤਲਬ ਸਮਾਜ ਨੂੰ ਜਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਦੇ ਸਕਦੇ ਹੋ ਵੀ ਮੈਂ ਤਾਂ ਆਹ ਨਤੀਜਾ ਕੱਢਿਆ? ਹਾਂਜੀ, ਬੇਨਤੀ ਇਸ ਤਰ੍ਹਾਂ ਇਹ ਵੀ ਗੱਲ ਹੈ, ਆਪੋ ਆਪਣੀ ਜਿਹੜੀ ਲਾਈਫ ਹੈ ਪ੍ਰਾਈਵੇਟ, ਹਰ ਬੰਦਾ ਆਪਣੀ ਲਾਈਫ ਨੂੰ ਅੱਛਾ ਸਮਝਦਾ, ਇੰਜੋਏ ਵੀ ਕਰਦਾ, ਇੰਜੋਏ ਵੀ ਕਰਦਾ, ਲੇਕਿਨ ਮੈਂ ਤਾਂ ਇਹੀ ਕਰੂੰਗਾ, ਕਹੂੰਗਾ ਬਈ ਜਿਹੜੀ ਇਮਾਨਦਾਰੀ ਹੈ ਜੀ, ਇਹ ਕਾਊਂਟ ਫਾਰ ਕਰਦੀ ਕਰਦੀ ਜੀ। ਤੈਨੂੰ ਮੈਂ ਤੈਨੂੰ ਹਰਦੀਪ ਨੂੰ ਆਖਿਆ ਸੀ ਕਿ ਸਰਵਿਸ ਤੈਨੂੰ ਮਾਲਕ ਨੇ ਕਿਰਪਾ ਕਰਤੀ ਹੈ, ਕਿਸੇ ਦੀ ਹਮਦਰਦੀ ਜਿਹੜੀ ਜਿਹੜਾ ਕੰਮ ਕਰਨਾ ਹੈਗਾ ਉਹ ਕਿਸੇ ਦਾ ਬਿਨਾਂ ਲੈਣ ਦੇਣ ਤੋਂ ਕਰਨਾ ਹੈਗਾ, ਔਰ ਮੈਕਸੀਮਮ ਹੈਲਪ ਜਿਹੜੀ ਹੈਗੀ ਹੈ ਪੇਂਡੂ ਬੰਦਿਆਂ ਦੀ ਕਰਨੀ ਹੈਗੀ ਹੈ, ਜਾਂ ਹਰ ਬੰਦੇ ਨਾਲ ਦੂਜਾ ਵਿਗਾੜ ਨਹੀਂ ਕਿਸੇ ਨਾਲ ਨਹੀਂ ਬਣਾ ਕੇ ਰੱਖਣੀ ਹੈ। ਮੈਂ ਤਾਂ ਇਹ ਕਹੂੰਗਾ ਜਿਹੜੀ ਇਮਾਨਦਾਰੀ ਹੈ ਅਤੇ ਮਾਲਕ ਉਸਦੀ ਮਦਦ ਕਰਦਾ ਜੀ, ਅਤੇ ਦੂਸਰੇ ਦੀ ਮਦਦ ਨਹੀਂ ਕਰਦਾ ਜੀ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਸਮਾਂ ਤੁਹਾਡਾ ਅੱਧਾ ਪੌਣਾ ਘੰਟਾ ਜਿਹੜਾ ਲੈ ਲਿਆ, ਕਿ ਚਲੋ ਤੁਹਾਡੀ ਮਤਲਬ ਸਾਰੇ ਤਜਰਬੇ ਤੋਂ ਸਾਡੀ ਜਿਹੜੀ ਅਸੀਂ ਵੀ ਸਿੱਖਾਂਗੇ, ਸਾਡੇ ਜਿਹੜੇ ਹੋਰ ਸੁਣਨ ਵਾਲੇ ਆ ਇਸ ਤੁਹਾਡੇ ਵਿਚਾਰਾਂ ਨੂੰ ਉਹ ਵੀ ਬਹੁਤ ਖੁਸ਼।